स्वागत है दोस्तों चैनल टी वी 18 के प्रोग्राम डेविल्स एडवोकेट। अब साढ़े नाल हैं सरदार चरणजीत सिंह बराड़, जो कि उप मुख्यमंत्री सरदार सुखबीर सिंह बादल के ओएसडी रहे और इस वेले श्रोमणी अकाली दल के हैड ऑफिस ऑफिस सैक्रटरी और स्पोक्समैन की भूमिका निभा रहे। स्वागत है बराड़ साहब। बहुत धन्यवाद बराड़ साहब। सब तो पहला तो तुम एक सरकारी अफसर तो लैके सरकार का हिस्सा बनन तक अपने सफर बारे साडे दर्शकों नाल सांझा करो। देखो एक मैं कहां कि जिवें आम सधारण पिंडां दे मुंडे हुंदे आ, मैं भी एक उहनां चों टाट ते बैठ के पढ़ के आया। उस तों बाद कॉलेज लई बठिंडा आ गए, कॉलेज पढ़दे आ पिंड दा क्लब बनाया। क्लब बनाउण तों बाद मैं समझदा उस वेले सरकारां दी, क्योंकि गवर्नर ही राज रहा, सरकारां दी कोई इन्नी पिंडां च दखल अंदाजी नहीं सी। जदों साहब बेअंत सिंह दी सरकार बनी उस वेले साडे क्लब ने पिंड दे विच जो पंचायत जां जो सरकार कम करदी उह पिंड दे विच असीं करदे हुंदे सी। उत्थों ही जिवें कम दी लोक सेवा दी चाहत सी, बाद कुदरती साडे बाई इलैक्शन आ गया 95 दा। बाई इलैक्शन दे विच क्योंकि प्यो दादियां तों लै के श्रोमणी अकाली दल नाल जुड़े हुए सी, कम करदिआं साहब मनप्रीत सिंह बादल साहब ने देखिआ कि मैं एज़ उहनां नाल परसनल असिसटेंट कह लईए, उहनूं पिंडां च PA कह दिंदे आ, जां कोई शब्द भी दे लईए पोलीटिकल सैकटरी कह लईए, मैं उहनां दे नाल आ गिआ। उस तो बाद अगे चलते चलते 99 दे विच मैं तहसीलदार की सिलैक्शन हो गई। भावें उस वेले ट्रेनिंग ते गए जां फील्ड च भी जा गए, पर मैं ज़्यादातर मैं ये कहूँगा कि मेरा लगाव फिर भी पॉलिटिक्स नाल ही रहा। हालांकि तहसीलदारी जट दे पुत लई बहुत वड्डी पोस्ट हुंदी है और 10-11 साल मैं सरकारी तनखाह तां लई, फील्ड च कम भावें मैं घट कीता, पर उस तो बाद जदों मैनूं ये लग्या कि उस नौकरी नाल भी इंसाफ नहीं, तो फिर मैं खुद वो नौकरी छड़ के तो मैं पक्के तौर पर पॉलिटिक्स में जोड़ा है वो अपना। हाँ तुसी मंत्री बादल साहब का नाम लिया, उन्हां नाल भी थोड़ा काफ़ी साथ रहा, फिर वो टुट गया, उदे बारे कुछ जानकारी देना चाहो। लगभग 16-17 साल का साथ, और मैं एक गल कहूँगा कि उन्हां दी कामयाबी पिछे जिथे साहब प्रकाश सिंह बादल साहब का बड़ा वड्डा हथ सी उन्हां दे करके होया, दूजा जिहड़ा सी ये कह लिए पार्टी का करके सी, तीजा उन्हों की अपनी मेहनत सी, तो चौथा मैं कहूँगा कि मेरा भी उन्ना ही चौथा पावा सीगा जिदे करके हमेशा वो कामयाब रहे। तो बादल साहब ने सानू उन्हों की बांह फड़ाई सी। उस तो बाद कुदरती है कि जो बंदा इन्ना लम्मा समा साथ रहिंदा है तो बंदे दे नाल बड़ा लगाव बन जाता है, तो वह जदों लहदा होए तो उन्होंने भी कहा कि मैनू तेरे नाल रहना पऊ, पर चलो बाद च हालात ऐसे बने तंग दिली उन्हों की करके मैं कहूँगा कि अखीर मैं वापस पार्टी च ही आया। हालांकि मेरे को ऑप्शन कांग्रेस पार्टी च भी जाने की सी, बड़िया वड्डिया ऑफर से उस वेले, पर मैनू जो दिली लगा सी प्यार सी वो बादल परिवार नाल सी, श्रोमणी अकाली दल नाल सी, ते साहब सुखबीर सिंह बादल साहब जिहड़े कि पहला भी उत्थों इलैक्शन लड़दे सी, परिवार वांगू सी, एक दूजे च विचरदे सी, मैं उन्हां नाल वापस आ गया। थोड़ा बराड़ साहब तुसीं तंग दिली शब्द का इस्तेमाल किया, थोड़ी इहनूं विस्थार नाल समझाओगे? मेरा ख्याल है मैं इहो जिहे दब्बे मुरदे करेदन के बहुता हक च नहीं, मैं परमात्मा करे हरेक बंदा अगे वड्डा सोचे अगे नूं वधे, आपां फ्यूचर दीआं गल्लां करिए ज़्यादा बेहतर होगा, जिहदे नाल बैठ के खाधा पीता भी होवे, मैं एवें हुण उह गल्लां करां जिहड़ियां ना काबले सुण होण, उह मैनूं भी चंगा नहीं लगदा। चलो फिर आपां पुरानी गल्लां नूं नहीं कुरेदे। श्रोमणी अकाली दल चोण तों बाद भी तुहानूं काफ़ी माण हासिल होया, तुहानूं सुखबीर बादल जी ने अपना OST लगाया, काफ़ी नज़दीक रहे तुसीं उहनां नाल भी, सो एक OST होण दे मुताबिक नज़रिए तों ਤੁਹਾਡੇ ਹਿਸਾਬ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਭ ਤੋਂ ਵੱਡੀ ਖੂਬੀ ਔਰ ਸਭ ਤੋਂ ਵੱਡੀ ਕਮੀ ਕੀ ਹੈ? ਸਰ ਸੁਖਬੀਰ ਸਿੰਘ ਬਾਦਲ ਸਾਹਿਬ ਮੈਂ ਇੱਕ ਗੱਲ ਕਹੂੰਗਾ ਕਿ ਜਦੋਂ ਮੈਂ ਇਹਨਾਂ ਦੇ ਨਾਲ ਆ ਕੇ ਕੰਮ ਕਰਨਾ ਸ਼ੁਰੂ ਕੀਤਾ ਤਾਂ ਮੇਰਾ ਵੀ ਨਜ਼ਰੀਆ ਲਗਭਗ ਪੰਜਾਬ ਦੇ ਉਹਨਾਂ ਲੋਕਾਂ ਵਰਗਾ ਸੀ ਜੋ ਮੀਡੀਆ ਨੇ ਜਾਂ ਲੋਕਾਂ ਨੇ ਪੇਸ਼ ਕਰ ਰੱਖਿਆ ਸੀ, ਪਰ ਜਦੋਂ ਮੈਂ ਇਹਨਾਂ ਦੇ ਨਾਲ ਲਾਗਿਓਂ ਕੰਮ ਕਰਨਾ ਸ਼ੁਰੂ ਕੀਤਾ ਤਾਂ ਮੈਂ ਇਹਨਾਂ ਨੂੰ ਇੱਕ ਗੱਲ ਬੜੀ ਪਹਿਲੀ ਮਿਲਣੀ 'ਚ ਹੀ ਕਹੀ ਸੀ, ਕਿਉਂਕਿ ਜਦੋਂ ਪੁਆਇੰਟ ਮੈਂ ਜਿਹੜੇ ਡਿਸਕਸ ਕਰਨ ਲਈ ਲਿਖ ਕੇ ਲਿਆਇਆ ਤਾਂ ਮੈਂ 12 ਪੁਆਇੰਟਾਂ 'ਚੋਂ 3 ਹੀ ਡਿਸਕਸ ਕੀਤੇ ਅਤੇ ਮੈਂ ਡੈਰੀ ਬੰਦ ਕਰਤੀ। ਤਾਂ ਜਦੋਂ ਇਹਨਾਂ ਨੇ ਕਿਹਾ ਡੈਰੀ ਬੰਦ ਕਿਉਂ ਕਰਤੀ, ਮੈਂ ਕਿਹਾ ਮੈਨੂੰ ਉਹ ਸੁਖਬੀਰ ਬਾਦਲ ਨਹੀਂ ਮਿਲਿਆ ਜਿਹਦੇ ਲਈ ਮੈਂ ਪੁਆਇੰਟ ਲਿਖ ਕੇ ਲਿਆਇਆ ਸੀ, ਇੱਥੇ ਤਾਂ ਕਹਾਣੀ ਉਦੋਂ ਉਲਟਾ। ਇਸ ਕਰਕੇ ਮੈਂ ਇਹ ਕਹੂੰਗਾ ਸਮੇਂ ਦੀ ਨਜ਼ਾਕਤ ਕਹਿ ਲਈਏ ਜਾਂ ਕਹਿ ਲਈਏ ਕਿ ਕਿਉਂ ਹਾਲਾਤ ਬਣੇ ਜਾਂ ਕਿਹਨੇ ਉਹ ਹਾਲਾਤ ਉਤਪੰਨ ਕੀਤੇ, ਸਾਹ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਜੋ ਉਸ ਵੇਲੇ ਲੋਕਾਂ ਦੇ ਵਿੱਚ ਇਹ ਸੀਗਾ ਕਿ ਪਤਾ ਨਹੀਂ ਇਹ ਕਿੱਡੇ ਕੁ ਸਖਤ ਲਹਿਜੇ ਦੇ ਨੇ, ਕਿਸ ਲਈ ਕਿ ਇਹ ਗਰਮਜੋਸ਼ੀ ਵਾਲੇ ਨੇ ਜਾਂ ਕਿਸੇ ਕਿਸਮ ਦੇ ਇਨਸਾਨ ਨੇ, ਤਾਂ ਮੈਨੂੰ ਇਹ ਲੱਗਿਆ ਕਿ ਜਿੰਨਾ ਖੁੱਲ੍ਹ ਦਿਲ ਇਨਸਾਨ ਇਹ ਹੈ, ਜੋ ਇਹ ਬਾਹਰੋਂ ਹੈ ਉਹੀ ਇਹ ਢਿੱਡ 'ਚੋਂ ਹੈ।
ਇਹ ਬਹੁਤ ਵੱਡਾ ਫਰਕ ਲੱਗਿਆ ਇਨਸਾਨਾਂ 'ਚ ਅਤੇ ਖਾਸ ਕਰਕੇ ਪੋਲੀਟੀਸ਼ੀਅਨਾਂ 'ਚ ਇਹ ਨਹੀਂ ਹੁੰਦਾ। ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜੋ ਬੁੱਲਾਂ 'ਤੇ ਹੈ ਉਹੀ ਅੰਦਰ ਹੋਊਗਾ, ਇਹ ਨਹੀਂ ਵੀ ਅੰਦਰ ਕੁਛ ਹੋਰ ਹੈ ਅਤੇ ਬੁੱਲਾਂ 'ਤੇ ਕੁਛ ਹੋਰ ਹੈ। ਇਸ ਕਰਕੇ ਮੈਂ ਬੜਾ ਖੁਸ਼ੀ ਨਾਲ ਔਰ ਇੱਕ ਕਹੂੰਗਾ ਕਿ ਇੰਜੋਏ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਦਿੱਤਾ ਹੋਇਆ ਦਾਤ ਜੋ ਮੈਨੂੰ ਕੰਮ ਦਿੱਤਾ। ਆ ਤੁਸੀਂ ਦੇਖੋ ਇਹੋ ਜਿਹੇ ਥਾਂ 'ਤੇ ਕਿਤੇ ਕਿਸੇ ਨੂੰ ਬਾਹਰ ਬੈਠਣ ਨੂੰ ਜਗ੍ਹਾ ਨਹੀਂ ਮਿਲਦੀ ਹੁੰਦੀ ਅਤੇ ਵਧੀਆ ਥਾਂ 'ਤੇ ਦਫ਼ਤਰ ਦਿੱਤਾ ਹੈ। ਔਰ ਮੈਂ ਇਸ ਪਾਰਟੀ ਦੇ ਕੰਮ ਲਈ 16-17-18 ਘੰਟੇ ਕੰਮ ਕਰਕੇ ਬੜਾ ਢਿੱਡੋਂ ਖੁਸ਼ ਰਹਿੰਦਾ। ਅਤੇ ਸਭ ਤੋਂ ਵੱਡੀ ਕਮੀ ਮੇਰਾ ਨਹੀਂ ਖਿਆਲ ਉਸ ਇਨਸਾਨ ਦੇ ਵਿੱਚ ਕੋਈ ਕਮੀ ਮੈਨੂੰ ਲੱਗੀ। ਇਹ ਵੱਖਰੀ ਗੱਲ ਹੈ ਕਿ ਉਹਨਾਂ ਦੀ ਉਹਨਾਂ ਦੇ ਵਿਰੋਧੀਆਂ ਵੱਲੋਂ ਜਾਂ ਕੁਛ ਮੀਡੀਆ ਵੱਲੋਂ ਉਹਨਾਂ ਦੀ ਇਮੇਜ ਨੂੰ ਬਣਾਉਣ ਦੇ ਲਈ ਕੋਈ ਨੈਗੇਟਿਵ ਗੱਲਾਂ ਪ੍ਰਚਾਰੀਆਂ, ਪਰ ਮੈਂ ਕਹੂੰਗਾ ਕਿ ਉਹਨਾਂ ਦੇ ਵਿੱਚ ਮੈਨੂੰ ਕੋਈ ਅੱਜ ਤੱਕ ਕਮੀ ਜਿਹੜੀ ਹੈ ਕੋਈ ਲੱਭੀ ਨਹੀਂ ਹੈ ਕਿ ਜਿਹਦੇ ਤੌਰ 'ਤੇ ਮੈਨੂੰ ਲੱਗੇ ਕਿ ਇਹ ਪਾਰਟੀ ਨੂੰ ਨੁਕਸਾਨ ਕਰਦੀ ਹੈ ਜਾਂ ਇਹ ਨਿੱਜੀ ਤੌਰ 'ਤੇ ਕਿਸੇ ਨੂੰ ਨੁਕਸਾਨ ਕਰਦੀ ਹੈ ਜਾਂ ਮਤਲਬ ਜਿਵੇਂ ਕਹਿੰਦੇ ਨੇ ਕਿ ਸਰਕਾਰ ਦੇ ਵਿੱਚ ਰਹਿੰਦਿਆਂ ਹਰ ਵਕਤ ਇਹ ਸੋਚਦੇ ਰਹਿਣਾ ਸੀ ਕਿ ਗਲਤ ਕੰਮ ਨਾ ਕੋਈ ਹੋਵੇ, ਹਰੇਕ ਬੰਦੇ ਦੀ ਮਦਦ ਕਿਵੇਂ ਹੋ ਸਕਦੀ ਹੈ, ਸਹੀ ਹੋਵੇ ਤਾਂ ਉਹ ਕਿਵੇਂ ਹੋਣੀ ਚਾਹੀਦੀ। ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਬੜੀ ਬਰੀਕੀ ਦੇ ਵਿੱਚ ਜਦੋਂ ਛਾਣਬੀਣ ਕਰੋਗੇ ਤਾਂ ਹੋ ਸਕਦਾ ਅੱਜ ਜਦੋਂ ਗੱਲਾਂ ਕਰ ਰਹੇ ਤਾਂ ਤੁਹਾਨੂੰ ਵੀ ਹੈਰਾਨੀਜਨਕ ਲੱਗਦੀਆਂ ਹੋਣ, ਪਰ ਅਸਲੀਅਤ ਦੇ ਵਿੱਚ ਇਹ ਵਾਕਈ ਹੈਗਾ ਕਿ ਜੇ ਤੁਸੀਂ 2-4 ਦਿਨ ਉਹਨਾਂ ਦੇ ਨੇੜੇ ਰਹਿ ਕੇ ਦੇਖਣਾ ਹੋਵੇ ਤਾਂ ਜਿਹੜਾ ਇਨਸਾਨ ਇੰਨੀ ਫਰਾਕਦਲੀ ਨਾਲ ਲੋਕਾਂ ਨੂੰ ਮਿਲਦਾ ਹੈ, ਇੰਨਾ ਕੰਮ ਕਰਦਾ, ਔਰ ਕਿਸੇ ਵੇਲੇ ਤਾਂ ਉਹਨਾਂ ਦੀ ਗੱਲ ਕਈ ਨੂੰ ਲੋਕ ਵਿਰੋਧੀ ਮਜ਼ਾਕ ਸਮਝਦੇ ਸੀ, ਅਤੇ ਉਹਨਾਂ ਨੇ ਸਰਕਾਰ ਜਾਣ ਤੋਂ ਪਹਿਲਾਂ ਲੋਹਾ ਮਨਵਾਇਆ ਵੀ ਜੋ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਕਹਿੰਦੇ ਉਹ ਕਰਕੇ ਦਿਖਾਉਂਦੇ। ਬਰਾੜ ਸਾਹਿਬ 2017 'ਚ ਕਾਫੀ ਲੱਕ ਤੋੜਵੀਂ ਹਾਰ ਗਏ ਅਕਾਲੀ ਦਲ, ਇਹਦਾ ਕਾਰਨ ਕੀ ਸੀ? ਕੀ ਇਹ ਸਰਕਾਰ ਦੇ ਜਿਹੜੇ ਕੰਮ ਸੀਗੇ ਉਹਨਾਂ ਕਰਕੇ ਲੋਕ ਨਾਰਾਜ਼ ਸੀ ਹਾਰ ਗਏ, ਜਾਂ ਤੁਸੀਂ ਕਹਿ ਲਓ ਕਿ ਇੱਕ ਜੋ ਰਾਜਨੀਤੀ ਸੀ, ਇੱਕ ਤਿਕੋਣੀ ਟੱਕਰ ਹੋਈ ਸੀ, ਆਮ ਆਦਮੀ ਪਾਰਟੀ ਦਾ ਐਂਟਰੀ ਹੋਈ ਸੀ ਪੋਲੀਟਿਕਸ, ਉਹ ਰਾਜਨੀਤੀ ਅਕਾਲੀ ਦਲ ਨਹੀਂ ਸਮਝ ਸਕਿਆ, ਜਾਂ ਨਿਰੋਲ ਧਾਰਮਿਕ ਮੋਰਚੇ 'ਤੇ ਅਕਾਲੀ ਦਲ ਦੀ ਹਾਰ ਹੋਈ? ਮੈਂ ਇੱਕ ਤੁਹਾਨੂੰ ਕੈਪਟਨ ਸਾਹਿਬ ਬੇਨਤੀ ਕਰੂੰਗਾ ਕਿ ਇੱਥੋਂ ਹੀ ਬਾਹਰ ਨਿਕਲਦਿਆਂ ਕੋਈ ਪੋਜ਼ਿਟਿਵ ਨਿਊਜ਼ ਹੋਵੇ ਕਿ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਬੰਦਾ ਆਪਦਾ ਕੰਮ ਛੱਡ ਕੇ ਉਹਨੂੰ PGI ਭਰਤੀ ਕਰਾਉਂਦਾ, ਉਹਨੂੰ ਦਵਾਈ ਵੀ ਦਵਾਉਂਦਾ, ਕੋਈ ਨਾਲ ਹੈ ਨਹੀਂ ਸੀ, ਤੁਸੀਂ ਇਹ ਨਿਊਜ਼ ਚਲਾਓਗੇ ਤਾਂ ਘੰਟਾ ਕੁ ਚੱਲੇਗੀ, ਸ਼ਾਇਦ 2-4-5-10 ਬੰਦੇ ਵੇਖਣਗੇ। ਜੇ ਤੁਸੀਂ ਆਖੋ ਵੀ ਆਹ ਬੰਦਾ ਮਾਰ ਕੇ ਭੱਜ ਗਿਆ, ਹੁਣ ਇਹ ਕਿੱਥੇ ਹੋ ਸਕਦਾ, ਕਿਵੇਂ ਹੋ ਸਕਦਾ, ਉਹਦੀ ਸੰਸਨੀ ਬਣਾ ਦੋਗੇ ਤਾਂ ਫਿਰ ਸ਼ਾਇਦ ਉਹ ਜ਼ਿਆਦਾ ਚੱਲੇਗੀ। ਇਸ ਕਰਕੇ ਸਾਡੀਆਂ ਵਿਰੋਧੀ ਪਾਰਟੀਆਂ ਸੀ ਜੋ ਇੱਕ ਤਾਂ ਆ ਨਵੀਂ ਟੋਪੀ ਵਾਲਿਆਂ ਦੀ ਆਈ ਸੀ, ਅਤੇ ਦੂਜੀ ਜਿਹੜੀ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਔਰ ਜਿਹੜਾ ਹੈਗਾ ਪੰਜਾਬ ਦੇ ਵਿਰੋਧੀ ਪਾਰਟੀ, ਮੈਂ ਕਹੂੰਗਾ ਕਾਂਗਰਸ ਪਾਰਟੀ, ਦੋਨਾਂ ਨੇ ਰਲ ਕੇ ਇੱਕ ਇਸ ਤਰ੍ਹਾਂ ਦਾ ਪੇਟੈਂਟ ਕੀਤਾ, ਇਸ ਤਰ੍ਹਾਂ ਦਾ ਪੇਂਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਖਾਸ ਕਰਕੇ ਬਾਦਲ ਪਰਿਵਾਰ ਨੂੰ ਬਦਨਾਮ ਕਰਨ ਲਈ ਬੜੀਆਂ ਵੱਡੀਆਂ ਵੱਡੀਆਂ ਚਾਲਾਂ ਚੱਲੀਆਂ ਗਈਆਂ। ਉਸ ਚਾਲਾਂ ਦੇ ਅਧੀਨ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਨੈਗੇਟਿਵ ਸਮਾਨ ਜ਼ਿਆਦਾ ਵਿਕਦਾ, ਨੈਗੇਟਿਵ ਨਿਊਜ਼ ਜ਼ਿਆਦਾ ਵਿਕਦੀ ਹੈ, ਉਹ ਝੂਠ ਜਿਹੜਾ ਉਹ ਜ਼ਿਆਦਾ ਵਿਕ ਗਿਆ, ਅਤੇ ਲੋਕਾਂ ਨੇ ਸੱਚ ਸਮਝਣ ਅਤੇ ਪਛਾਣਨ ਦੇ ਵਿੱਚ ਮੇਰਾ ਖਿਆਲ ਹੈ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ। ਖੈਰ ਕੋਈ ਗੱਲ ਨਹੀਂ, 10 ਸਾਲ ਪਰਮਾਤਮਾ ਨੇ ਮੌਕਾ ਦਿੱਤਾ, ਲੋਕਾਂ ਨੇ ਮੌਕਾ ਦਿੱਤਾ ਸੀ, ਅਤੇ 10 ਸਾਲਾਂ ਦੇ ਵਿੱਚ ਉਹ ਲਕੀਰਾਂ ਖਿੱਚ ਕੇ ਗਏ ਹੈ, ਕਾਂਗਰਸ ਪਾਰਟੀ ਉਹਦੇ ਮੁਕਾਬਲੇ 10-20 ਪੈਸੇ ਵੀ ਲਕੀਰ ਨਹੀਂ ਖਿੱਚ ਸਕਦੀ। ਇਹ ਲੋਕਾਂ ਨੂੰ ਹੁਣ ਧਰਤੀ 'ਤੇ 2 ਸਾਲਾਂ ਬਾਅਦ ਹੀ ਅਹਿਸਾਸ ਹੋਣਾ ਜਿਹੜਾ ਹੈ ਉਹ ਸ਼ੁਰੂ ਹੋ ਗਿਆ। ਕੀ ਅਕਾਲੀ ਦਲ ਦੀ ਹਾਰ ਦਾ ਕਾਰਨ ਸਰਕਾਰ ਨਾਲੋਂ ਇਸਦੇ ਵਰਕਰਾਂ ਦੀ ਨਾਰਾਜ਼ਗੀ ਵੀ ਸੀ? ਦੇਖੋ ਮੈਂ ਇੱਕ ਗੱਲ ਕਹਾਂ, ਨਾਰਾਜ਼ਗੀ ਨਹੀਂ ਕਹਿ ਸਕਦਾ, ਮੈਂ ਇਹ ਕਹਾਂ ਕਿ 10 ਸਾਲਾਂ ਦੇ ਰਾਜ ਪਾ ਕਰਕੇ ਵਰਕਰ ਥੋੜ੍ਹਾ ਸੁਸਤ ਸੀ। ਔਰ ਦੂਜੀ ਗੱਲ ਕੈਪਟਨ ਸਾਹਿਬ ਮੈਂ ਇੱਕ ਬੇਨਤੀ ਕਰਾਂ ਤੁਹਾਨੂੰ ਕਿ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਦੋਂ ਸਭ ਤੋਂ ਵੱਡਾ ਕੀ ਮੁੱਦਾ ਕਿ ਕਰਜ਼ਾ ਮਾਫੀ, 30-30, 25-25 ਲੱਖ ਹਰੇਕ 'ਤੇ ਕਰਜ਼ਾ ਪੰਜਾਬ 'ਚ ਹੋਇਆ ਪਿਆ ਜਿਸ ਕਿਸਮ ਦੇ ਹਾਲਾਤ ਹੈ, ਤਾਂ ਜਦੋਂ ਕੈਪਟਨ ਸਾਹਿਬ ਨੇ ਛਾਤੀ 'ਤੇ ਹੱਥ ਮਾਰ ਕੇ ਕਿਹਾ ਕਿ ਤੁਹਾਡਾ ਆੜ੍ਹਤੀਆਂ ਦਾ ਕਰਜ਼ਾ, ਬੈਂਕਾਂ ਦਾ ਕਰਜ਼ਾ, ਕੋਪਰੇਟਿਵ ਬੈਂਕਾਂ ਦਾ ਕਰਜ਼ਾ, ਸੁਸਾਇਟੀਆਂ ਦਾ ਕਰਜ਼ਾ, ਇਹ ਸਾਰਾ ਮੈਂ ਮਾਫ਼ ਕਰੂੰਗਾ, ਤੁਸੀਂ ਨਹੀਂ ਭਰਨਾ ਗਾ, ਤਾਂ ਲੋਕਾਂ ਨੇ ਲੱਗਿਆ ਕਿ ਯਾਰ ਸਾਡਾ ਤਾਂ ਕੰਮ ਹੀ ਬਹੁਤ ਵੱਡਾ ਹੋਜੂ। ਘਰ ਘਰ ਜਾਵੜੇ ਫਾਰਮ ਭਰਾਉਣ ਨੌਕਰੀ ਦੇ ਲਈ, ਵੀ ਇੱਕ ਤੁਹਾਡਾ ਪਟਵਾਰੀ ਲਾ ਦਿਆਂਗੇ ਅਤੇ ਜੇ ਦੂਜਾ ਵੱਧ ਪੜਿਆ ਹੋਇਆ ਥਾਣੇਦਾਰ ਲਾ ਦਾਂਗੇ, ਜਿਹੜੀਆਂ ਸਾਡੀਆਂ ਮਾਤਾਵਾਂ ਅਤੇ ਬਜ਼ੁਰਗ ਸੀ ਉਹਨਾਂ ਨੂੰ ਕਹਿੰਦੇ 2500 ਪੈਨਸ਼ਨ ਦੇ ਦਿਆ ਕਰਾਂਗੇ, ਸ਼ਗਨ ਗਰੀਬਾਂ ਨੂੰ ਕਹਿੰਦਾ 51,000 ਦੇ ਦਿਆ ਕਰਾਂਗੇ, ਤੁਸੀਂ ਮੰਨੋਗੇ? ਜੇ ਅੰਕੜੇ ਚੈੱਕ ਕਰੋ 2 ਸਾਲਾਂ 'ਚ ਇੱਕ ਵੀ ਸ਼ਗਨ ਨਹੀਂ ਦਿੱਤਾ। ਇਸੇ ਤਰ੍ਹਾਂ ਜਿਹੜਾ ਸੀਗਾ ਬਾਕੀ ਦੀਆਂ ਚੀਜ਼ਾਂ ਸੀ ਜਿਹੜੀਆਂ ਬੜੇ ਵੱਡੇ ਵੱਡੇ ਝੂਠ ਬੋਲੇ ਗਏ, ਅਤੇ ਮੈਂ ਸਮਝਦਾ ਕਿ ਉਹਨਾਂ ਝੂਠਾਂ ਦੇ ਵਿੱਚ ਲੋਕਾਂ ਨੂੰ ਇਹ ਸੱਚਾਈ ਲੱਗਣ ਲੱਗ ਗਈ ਕਿ ਸ਼ਾਇਦ ਸਾਡਾ ਨਿੱਜੀ ਤੌਰ 'ਤੇ ਫਾਇਦਾ ਹੋ ਜੂਗਾ। ਪਰ ਅੱਜ ਜੇ ਤੁਸੀਂ ਧਰਤੀ 'ਤੇ ਜਾਓ ਤਾਂ ਕੈਪਟਨ ਸਾਹਿਬ ਨੂੰ ਲੋਕ ਗਲੀਆਂ 'ਚ ਬਹੁਤ ਮੰਦੀ ਭਾਸ਼ਾ ਨਾਲ ਬੋਲ ਰਿਹਾ ਕਿ ਬੜਾ ਵੱਡਾ ਠੱਗ ਨਿਕਲਿਆ, ਸਾਡੀਆਂ ਵੋਟਾਂ ਠੱਗ ਕੇ ਧਰਤੀ 'ਤੇ ਇੱਕ ਪੈਸਾ ਭਰ ਵੀ ਕੰਮ ਜਿਹੜਾ ਉਹ ਨਹੀਂ ਕੀਤਾ। ਇਸ ਕਰਕੇ ਮੈਂ ਕਹੂੰਗਾ ਕਿ ਝੂਠ ਜਿਹੜੀ ਦੁਕਾਨ ਚਲਾਈ ਸੀ ਉਹ ਕੁਦਰਤੀ ਕਈ ਵਾਰੀ ਚਮਕ ਦਮਕ ਵਾਲੀ ਚੀਜ਼ ਜਿਹੜੀ ਹੁੰਦੀ ਹੈ
ਉਹ ਮਨ ਨੂੰ ਭਾ ਜਾਂਦੀ ਹੈ, ਉਹ ਭਾ ਗਈ ਹੈ। ਪਰ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਆ ਕਿ ਅਸਲੀ ਤਰਜਮਾਨੀ ਕਰਨ ਵਾਲੀ ਪਾਰਟੀ ਜਿਹੜੀ ਹੈ ਪੰਜਾਬ ਦੀ, ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ, ਇੱਕ ਗੱਲ। ਦੂਜੀ, ਅਸੀਂ ਅੰਕੜਿਆਂ 'ਚ ਕੈਪਟਨ ਸਾਹਿਬ ਜ਼ਰੂਰ ਹਾਰ ਗਏ, 38% ਲੈ ਕੇ ਕਾਂਗਰਸ ਪਾਰਟੀ ਨੇ ਵੋਟ ਜਿਹੜੀ ਹੈ ਸਰਕਾਰ ਬਣਾਈ, 32% ਲੈ ਕੇ ਅਸੀਂ ਦੂਜੇ ਥਾਂ 'ਤੇ ਰਹੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ। ਆਮ ਆਦਮੀ ਪਾਰਟੀ ਦੇ MLA ਸਾਡੇ ਤੋਂ ਵੱਧ ਬਣ ਗਏ, ਪਰ ਉਹਨਾਂ ਦੀ ਜਿਹੜੀ ਵੋਟ ਪਰਸੈਂਟ ਸੀ ਉਹ 21 point something ਸੀ, ਮਤਲਬ 22% ਕਹਿ ਲਈਏ। ਇਸ ਕਰਕੇ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਵੀ ਅਸੀਂ ਸੈਕਿੰਡ 'ਤੇ ਬੜੇ ਨੇੜੇ ਬੈਠੇ ਸੀ, ਅਤੇ 3-4% ਦੀ ਵੋਟ ਦਾ ਫਿਰ ਕੀ ਹੁੰਦਾ ਤੁਹਾਡੇ ਸਾਹਮਣੇ ਹੈ 2019 ਦੇ ਇਲੈਕਸ਼ਨ ਦੇ ਵਿੱਚ। ਪਰਮਾਤਮਾ ਕਰੇ ਲੋਕ ਅਸਲੀਅਤ ਨੂੰ ਪਛਾਣਨ, ਮੇਰਾ ਖਿਆਲ ਹੈ ਕਾਂਗਰਸ ਨੂੰ ਸਭ ਕੁਛ ਸਿਖਾਉਣਗੇ। ਬਰਾੜ ਸਾਹਿਬ, ਤੁਸੀਂ ਕਿਹਾ ਕਿ ਲੋਕ ਕਾਫੀ ਨਾਰਾਜ਼ ਨੇ ਮਹਾਰਾਜ ਸਾਹਿਬ ਦੀ ਸਰਕਾਰ ਤੋਂ, ਬਟ ਅਕਾਲੀ ਦਲ ਸ਼ਾਇਦ ਆਪਣੇ ਆਪ ਨੂੰ ਰੀਓਰਗਨਾਈਜ਼ ਨਹੀਂ ਕਰ ਪਾਇਆ, ਕਿਉਂਕਿ ਅਕਾਲੀ ਦਲ ਹਾਲੇ ਵੀ ਸੜਕਾਂ ਦੀ ਲੜਾਈ ਲੜਦਾ ਨਹੀਂ ਦਿਖ ਰਿਹਾ, ਜੋ ਕਿ ਹਮੇਸ਼ਾ ਅਕਾਲੀ ਦਲ ਦੀ ਤਾਕਤ ਰਹੀ ਹੈ ਸਰਕਾਰ ਦੇ ਵਿੱਚ। ਨਹੀਂ, ਮੈਂ ਇੱਕ ਬੇਨਤੀ ਕਰਾਂ, ਕਿਸੇ ਵੀ ਕੰਮ ਦੇ ਲਈ, ਭਾਵੇਂ ਕਰਜ਼ ਮਾਫੀ ਦੇ ਲਈ ਅੰਦੋਲਨ ਦੀ ਗੱਲ ਹੋਵੇ, ਭਾਵੇਂ ਕਿਸਾਨਾਂ ਦੇ ਗੰਨੇ ਦੀ ਪੇਮੈਂਟ ਦਿਵਾਉਣ ਦੀ ਗੱਲ ਹੋਵੇ, ਜਾਂ ਕੋਈ ਪੰਜਾਬ ਦੇ ਵਿੱਚ ਕਿਸੇ ਵੀ ਕਿਸਮ ਦਾ ਲੋਕਤੰਤਰ ਦਾ ਕਤਲ ਕਰਨ ਦਾ ਮਿਊਂਸਪੈਲਟੀ ਸਰਪੰਚੀਆਂ ਬਲਾਕ ਸਮਤੀਆਂ ਦੇ ਵਿੱਚ ਗੱਲ ਹੋਵੇ, ਜਿੱਥੇ ਕਿਤੇ ਵੀ ਲੋੜ ਪਈ ਹੈ ਸ਼੍ਰੋਮਣੀ ਅਕਾਲੀ ਦਲ ਨਹੀਂ ਧਰਨਾ ਲਾਇਆ। ਬਾਕੀ ਤਾਂ ਸਿਰਫ ਮੈਂ ਕਹੂੰਗਾ ਕਿ ਅਖਬਾਰੀ ਬਿਆਨ ਹੈ, ਜੇ ਕੋਈ ਕਿਤੇ ਧਰਨਾ ਮੁਜ਼ਾਹਰਾ ਕੀਤਾ, ਕਿਤੇ ਮੈਮੋਰੈਂਡਮ ਦਿੱਤਾ, ਕੋਈ ਕਿਸੇ ਵੀ ਕਿਸਮ ਦਾ ਕੰਮ ਕਰਨਾ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਕਰ ਰਿਹਾ। ਇਸ ਕਰਕੇ ਮੈਂ ਬੇਨਤੀ ਇਸ ਗੱਲ ਦੀ ਪੰਜਾਬ ਦੇ ਲੋਕਾਂ ਨੂੰ ਕਰੂੰਗਾ ਕਿ ਘੱਟੋ ਘੱਟ ਇਸ ਗੱਲ ਨੂੰ, ਅਸਲੀਅਤ ਨੂੰ ਜ਼ਰੂਰ ਪਛਾਣਨ। ਮੈਂ ਨਹੀਂ ਕਹਿੰਦਾ ਕਿ ਸਾਡੀ ਸਰਕਾਰ ਵੇਲੇ ਕੋਈ ਕਮੀ ਨਹੀਂ ਰਹੀ ਹੋਊਗੀ, ਕਮੀ ਰਹੀ ਹੋਊਗੀ ਤਾਂ ਹੀ ਲੋਕਾਂ ਨੂੰ ਗੁੱਸਾ ਹੋਊਗਾ, ਪਰ ਮੇਰਾ ਖਿਆਲ ਹੈ ਕਿ ਗੁੱਸਾ ਕਰਕੇ ਸਾਨੂੰ ਸਜ਼ਾ ਵੀ ਬਹੁਤ ਵੱਡੀ ਦੇਤੀ ਹੈ। ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਕਿ ਤੱਕੜੀ 'ਚ ਪਾ ਲਓ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਪਾ ਲਓ ਅਤੇ ਇੱਕ ਪਾਸੇ ਕਾਂਗਰਸ ਨੂੰ ਪਾ ਲਓ, ਅਤੇ ਜੇ ਕਾਂਗਰਸ ਦੇ ਪਲੜੇ ਤਾਂ ਹੈ ਹੀ ਕੱਖ ਨਹੀਂ ਅਤੇ ਸ਼੍ਰੋਮਣੀ ਅਕਾਲੀ ਦਲ ਫਿਰ ਵੀ ਹਰ ਗੱਲ 'ਤੇ ਪੂਰਾ ਉਤਰਦਾ ਰਿਹਾ, ਤਾਂ ਮੇਰਾ ਖਿਆਲ ਹੈ 2019 ਦੇ ਵਿੱਚ ਵੋਟ ਦੇ ਨਾਲ ਕਾਂਗਰਸ ਪਾਰਟੀ ਨੂੰ ਲੋਕ ਬੜੀ ਤਕੜੀ ਪੱਧਰ 'ਤੇ ਜਿਹੜਾ ਹੈਗਾ ਜਵਾਬ ਦੇਣਗੇ। ਬਰਾੜ ਸਾਹਿਬ, ਅਕਾਲੀ ਸਰਕਾਰ ਦੇ ਜਾਣ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਬਰਗਾੜੀ ਕਾਂਡ ਦਾ ਸੀ, ਤੁਹਾਡੇ ਹਿਸਾਬ ਨਾਲ ਬਰਗਾੜੀ ਕਾਂਡ ਨੂੰ ਹੈਂਡਲ ਕਰਨ ਵਿੱਚ ਅਕਾਲੀ ਸਰਕਾਰ ਤੋਂ ਕਿੱਥੇ ਗਲਤੀ ਹੋਈ? ਦੇਖੋ, ਦੋ ਗੱਲਾਂ ਹੁੰਦੀਆਂ, ਮੈਂ ਸਭ ਤੋਂ ਪਹਿਲੀ ਗੱਲ ਤਾਂ ਇੱਕ ਗੱਲ ਸਪਸ਼ਟ ਕਰਦੇ ਹਾਂ ਕਿ ਅੱਜ ਇੱਕ ਟੁੱਚੂ ਤੋਂ ਟੁੱਚੂ ਲੀਡਰ ਉੱਠਦਾ ਅਤੇ ਕਹਿੰਦੇ ਜੀ ਬਾਦਲ ਵਾਲਿਆਂ ਨੇ ਬੇਅਦਬੀ ਕਰਾਤੀ। ਮੈਂ ਇਹ ਬੜੇ ਬੜੇ ਬੇਬਾਕੀ ਨਾਲ ਬੋਲ ਕੇ ਮੈਂ ਤੁਹਾਨੂੰ ਕਹਿ ਰਿਹਾ ਜਿਹੜੀ ਗੱਲ ਬੋਲਦੇ ਆ। ਮੈਂ ਇੱਕ ਤੁਹਾਨੂੰ ਕੈਪਟਨ ਸਾਹਿਬ ਨਵੀਂ ਜਾਣਕਾਰੀ ਦੇ ਦਿਆਂ, ਬਹੁਤ ਸਾਰੇ ਮੀਡੀਆ 'ਤੇ ਮੈਂ ਅੱਗੇ ਵੀ ਗੱਲ ਕੀਤੀ ਹੈ, NRI ਮੀਡੀਆ ਨਾਲ ਵੀ ਗੱਲ ਕੀਤੀ ਹੈ, ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਅਤੇ ਬਾਦਲ ਸਾਹਿਬ ਵੱਡਿਆਂ ਦੇ ਜਿੱਥੇ ਵੀ ਘਰ ਹੈ, ਭਾਵੇਂ ਉਦੋਂ ਸਰਕਾਰੀ ਦੋ ਘਰ ਸੀਗੇ, ਡਿਪਟੀ ਮੁੱਖ ਮੰਤਰੀ ਮੁੱਖ ਮੰਤਰੀ ਦਾ, ਭਾਵੇਂ ਬਾਦਲ ਘਰ ਹੈ ਅਤੇ ਭਾਵੇਂ ਦਿੱਲੀ ਘਰ, ਸਾਰੇ ਥਾਵਾਂ 'ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਔਰ ਪੱਕੇ ਗ੍ਰੰਥੀ ਰੱਖੇ ਹੈ, ਜਿਹੜੇ ਬਾਕਾਇਦਗੀ ਨਾਲ ਜਿਹੜਾ ਹੈਗਾ ਉਸ ਨੂੰ ਜੋ ਰਹਿਤ ਮਰਜ਼ਾਦਾ ਹੈਗੀ ਉਹਦੇ ਮੁਤਾਬਕ ਪਾਠ ਪੂਜਾ ਕਰਦੇ ਹੈ, ਸੰਤੋਖ ਸ਼ਾਮ ਨੂੰ ਸੰਤੋਖ ਦੇ ਹੈ, ਸੁਬਹਾ ਜਿਹੜਾ ਹੈਗਾ ਉਹ ਹੁਕਮਨਾਮਾ ਲੈ ਕੇ ਸਾਰਿਆਂ ਨੂੰ ਅਰਦਾਸ ਕਰਕੇ ਜਿਹੜਾ ਹੈਗਾ ਚੱਲਦੇ ਆ। ਸੁਬਹਾ ਕਿਸੇ ਨੂੰ ਬੰਦਿਆਂ ਨੂੰ ਮਿਲਣ ਤੋਂ ਪਹਿਲਾਂ ਸਾਰਾ ਪਰਿਵਾਰ ਗੁਰੂ ਗ੍ਰੰਥ ਸਾਹਿਬ ਨੂੰ ਮੱਥੇ ਲਾ ਕੇ ਫਿਰ ਬਾਹਰ ਨਿਕਲਦਾ, ਇੱਕੋ ਹੀ ਅਰਦਾਸ ਕਰਦਾ ਕਿ ਪਰਮਾਤਮਾ ਸਾਥੋਂ ਕੋਈ ਗਲਤ ਕੰਮ ਨਾ ਹੋਵੇ, ਲੋਕਾਂ ਦੀ ਸੇਵਾ ਕਰਾਂ। ਸ਼ਾਮ ਨੂੰ ਭਾਵੇਂ 10 ਵਜੇ ਮੁੜਨ, 11 ਵਜੇ ਮਿਲਣ, ਉਸ ਵੇਲੇ ਵੀ ਮੱਥਾ ਟੇਕ ਕੇ ਅਤੇ ਫਿਰ ਆਪਦੇ ਕਮਰੇ ਦੇ ਵਿੱਚ ਜਾਣਾ। ਜਿਹੜੇ ਬੰਦੇ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੰਨੀ ਆਸਥਾ ਹੋਵੇ, ਇਸ ਤੋਂ ਵੀ ਅੱਗੇ ਗੱਲ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਮਹੀਨੇ ਦੇ ਵਿੱਚ 2 ਜਾਂ 3 ਵਾਰ ਆਪ ਜਾ ਕੇ ਖੰਡ ਪਾਠ ਸਾਹਿਬ ਦਾ ਭੋਗ ਪਵਾਉਂਦੇ ਆ, ਉੱਥੇ ਲਗਾਤਾਰ ਪਾਠ ਚੱਲਦਾ, ਉਹਦੇ 'ਤੇ ਇਹ ਦੂਸ਼ਣ ਲੱਗਣ ਕਿ ਇਹਨਾਂ ਨੇ ਆਪ ਕਰਾਤੇ, ਇਹ ਬੜੀ ਸੋਚੀ ਸਾਚੀ ਸਾਜਿਸ਼ ਦੇ ਤਹਿਤ ਬੜੇ ਵੱਡੇ ਦੂਸ਼ਣ ਸੀਗੇ। ਹਾਂ, ਜਿਹੜੀ ਰਹੀ ਗੱਲ ਮਿਸਹੈਂਡਲ ਦੀ, ਮੈਂ ਸਮਝਦਾ ਕਿ ਪੁਲਿਸ ਦਾ ਮਿਸਹੈਂਡਲਿੰਗ ਹੋਈ ਹੈ, ਜੇ ਪੁਲਿਸ ਮਿਸਹੈਂਡਲ ਨਾ ਕਰਦੀ ਤਾਂ ਹੋ ਸਕਦਾ, ਤੁਹਾਡੀ ਗੱਲ ਠੀਕ ਹੈ ਕਿ ਸਰਕਾਰ ਭਾਵੇਂ ਨਾ ਬਣਦੀ, ਪਰ ਇਸ ਤਰ੍ਹਾਂ ਦੇ ਨਾ ਤਾਂ ਅਸੀਂ ਉਲਝਣਾ ਚੁਲਝਦੇ ਅਤੇ ਨਾ ਸਾਡੇ 'ਤੇ ਇਸ ਕਿਸਮ ਦੇ ਕੋਈ ਲੋਕ ਲਾਂਛਨ ਲਾ ਸਕਦੇ। ਇਹ ਕਿਤੇ ਨਾ ਕਿਤੇ ਮਿਸਹੈਂਡਲਿੰਗ ਹੋਈ ਹੈ, ਪਰ ਨਾ ਕਿ ਸਰਕਾਰ ਪੱਧਰ 'ਤੇ, ਇਹ ਲੋਕਲ ਪੁਲਿਸ ਲੈਵਲ 'ਤੇ ਜਿਹੜਾ ਮੈਂ ਸਮਝਦਾ ਕਿ ਹੋਈ। ਮਾਝੇ 'ਚ ਕਾਫੀ ਵਿਰੋਧ ਉੱਠਿਆ ਜੀ ਅਕਾਲੀ ਦਲ ਦੇ ਵਿਰੋਧ, ਇਹਦਾ ਅਕਾਲੀ ਦਲ ਦੇ ਭਵਿੱਖ 'ਤੇ, ਖਾਸ ਕਰ SGPC ਦੀ ਚੋਣਾਂ ਦੇ ਵਿੱਚ ਕੀ ਅਸਰ ਹੋਏਗਾ? ਦੇਖੋ, ਮੈਂ ਇੱਕ ਬੇਨਤੀ ਕਰਾਂ ਕਿ ਸਾਡੇ ਉਹ ਬਹੁਤ ਸਤਿਕਾਰਯੋਗ ਲੀਡਰ ਸੀ ਜਿਨ੍ਹਾਂ ਨੇ, ਮੈਂ ਸਮਝਦਾ ਕਿ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਕੱਢਿਆ। ਮੈਂ ਅੱਜ ਹੀ ਕੁਦਰਤੀ ਕਿਤੇ ਵੇਖ ਰਿਹਾ ਸੀ ਹਿਸਟਰੀ, ਤਾਂ ਉਹਦੇ 'ਚ ਆਇਆ ਸੀ ਕਿ 85 ਤੋਂ ਲੈ ਕੇ 93 ਤੱਕ ਸਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਜਿਹੜੇ ਸੀਗੇ ਉਹ ਅਕਾਲੀ ਦਲ ਅੰਮ੍ਰਿਤਸਰ ਨਾਲ ਰਹੇ, ਸ਼ਰਨਜੀਤ ਮਾਨ ਨਾਲ ਰਹੇ, ਉਦੋਂ ਵਕਤ ਵੀ ਵਕਤ ਬਦਲਿਆ ਅਤੇ ਫਿਰ ਉਹ ਵਾਪਸ ਅਕਾਲੀ ਦਲ 'ਚ ਆ ਗਏ ਸੀਗੇ। ਤਾਂ ਮੈਂ ਇਹ ਬੇਨਤੀ ਕਰਦਾ, ਉਦੋਂ ਤੋਂ ਲਾ ਕੇ ਜਦੋਂ ਵੀ ਕਿਤੇ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਕੁਛ ਹੋਇਆ ਤਾਂ ਕੋਈ ਪਾਰਟੀ ਨੇ ਉਹਨਾਂ ਤੋਂ ਲੁਕੋ ਕੇ ਨਹੀਂ ਰੱਖਿਆ, ਔਰ
ਜਦੋਂ ਉਹਨਾਂ ਆਪ ਐਮ ਪੀ ਬਣ ਕੇ ਮੁੰਡੇ ਨੂੰ ਐਮ ਐਲ ਏ ਬਣਾਇਆ, ਇਹੀ ਅਜਨਾਲਾ ਸਾਹਿਬ ਦੀ ਗੱਲ ਹੈ, ਇਹੀ ਸ਼ੇਖਵਾਂ ਸਾਹਿਬ ਦੀ ਗੱਲ ਹੈ। ਸ਼ੇਖਵਾਂ ਸਾਹਿਬ ਨੇ ਜ਼ਿੰਦਗੀ 'ਚ 6 ਇਲੈਕਸ਼ਨ ਲੜੇ ਹੈ, 6ਾਂ 'ਚੋਂ 1 ਬਾਈ ਇਲੈਕਸ਼ਨ ਸਰਕਾਰ ਦੇ ਹੁੰਦਿਆਂ ਹੋਇਆ, ਸਰਕਾਰ ਵੇਲੇ 22 ਇਲੈਕਸ਼ਨ ਦਾ ਤੁਹਾਨੂੰ ਪਤਾ ਕਿੱਡਾ ਵੱਡਾ ਸਹਾਰਾ ਹੋ ਜਾਂਦਾ। ਜਿਹੜੇ ਬਾਕੀ ਦੇ 5 ਇਲੈਕਸ਼ਨ ਨੇ ਇੱਕੋ ਇਲੈਕਸ਼ਨ ਜਿੱਤੀ ਹੈ ਅਤੇ 4 ਹਾਰੇ ਹੈ। 4 ਹਾਰਨ ਤੋਂ ਬਾਅਦ ਵੀ ਕੈਬਨਿਟ ਵਜ਼ੀਰੀਆਂ ਦੇ ਰੁਤਬੇ, ਚੇਅਰਮੈਨੀਆਂ ਦੇ ਰੁਤਬੇ, ਜੇ ਕੋਈ ਲੋਕਲ ਦੇਣਾ ਉਹ ਵੀ ਆਪਦੇ ਬੱਚਿਆਂ ਨੂੰ ਰੁਤਬੇ। ਇਸ ਕਰਕੇ ਮੈਂ ਇਹ ਬੇਨਤੀ ਕਰਦਾ ਕਿ ਪੰਜਾਬ ਦੇ ਲੋਕਾਂ ਨੂੰ ਸਭ ਪਤਾ ਹੈ ਕਿ ਕਿਹੜਾ ਬੰਦਾ ਕਿਉਂ ਰੁਸਦਾ ਅਤੇ ਕੀ ਉਹਦੇ ਪਿੱਛੇ ਕਾਰਨ ਹੈ। ਅਤੇ ਠੀਕ ਹੈ, ਜਿਹੜੀਆਂ ਕੰਸਟੀਚੁਸੀਆਂ 'ਚ ਬੈਠੇ ਨੇ ਉੱਥੇ 2-2 4-4 5-5 ਹਜ਼ਾਰ ਦਾ ਨੁਕਸਾਨ ਹੋ ਸਕਦਾ ਹੈ, ਪਰ ਜੇ ਤੁਸੀਂ ਆਖੋ ਪੰਜਾਬ ਦੇ ਵਿੱਚ ਕੋਈ ਬਹੁਤ ਵੱਡੀ ਲਹਿਰ ਖੜੀ ਕਰ ਲੈਣਗੇ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਲਹਿਰ ਖੜੀ ਹੋਊਗੀ, ਕਿਉਂਕਿ ਲੋਕ ਪਛਾਣਦੇ ਆ। ਔਰ ਸ਼੍ਰੋਮਣੀ ਅਕਾਲੀ ਦਲ ਅਤੇ ਖਾਸ ਕਰਕੇ ਤਕੜੀ ਜਿਹੜੀ ਪਾਰਟੀ ਕੋਲ ਹੋਵੇ ਹਮੇਸ਼ਾ ਉਸੇ ਨੂੰ ਪੰਜਾਬ ਦੇ ਲੋਕਾਂ ਨੇ ਤਰਜੀਹ ਦਿੱਤੀ ਹੈ ਔਰ ਅੱਗੇ ਵੀ ਦੇਊਗੀ, ਇਸ ਮੈਨੂੰ ਪੂਰਨ ਭਰੋਸਾ ਹੈ। ਐਸ ਜੀ ਪੀ ਸੀ ਇਲੈਕਸ਼ਨ, ਕਿਉਂਕਿ ਉਹਨਾਂ ਨੇ ਘੋਸ਼ਣਾ ਕਰ ਦਿੱਤੀ ਕਿ ਅਸੀਂ ਐਸ ਜੀ ਪੀ ਸੀ ਇਲੈਕਸ਼ਨ ਲੜਾਂਗੇ, ਆਮ ਆਦਮੀ ਪਾਰਟੀ ਵੀ ਉਹਨਾਂ ਦੇ ਨਾਲ ਗੱਠਜੋੜ ਕਰਨ ਜਾ ਰਹੀ ਹੈ, ਫੂਲਕਾ ਸਾਹਿਬ ਵੀ ਮੈਦਾਨ 'ਚ ਦਿੱਤੇ ਰਹੇ ਨੇ, ਕਈ ਕਾਂਗਰਸ ਦੇ ਲੀਡਰ ਵਿਧਾਨ ਸਭਾ 'ਚ ਪਿਛਲੇ ਸੈਸ਼ਨ ਤੁਸੀਂ ਸੁਣਿਆ ਹੋਵੇ, ਸ਼ਰੇਆਮ ਕਿਹਾ ਕਿ ਅਸੀਂ ਅਕਾਲੀ ਦਲ ਤੋਂ ਸ਼੍ਰੋਮਣੀ ਕਮੇਟੀ ਖੋਹਣੀ ਹੈ। ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨਸ 'ਤੇ ਇਹਨਾਂ ਲੀਡਰਾਂ ਦਾ ਕਿੰਨਾ ਪ੍ਰਭਾਵ ਪਏਗਾ? ਔਰ ਇਸੇ ਸਵਾਲ ਦਾ ਦੂਜਾ ਹਿੱਸਾ ਕਿ ਇਸ ਵੇਲੇ ਅਕਾਲੀ ਦਲ ਸ਼੍ਰੋਮਣੀ ਕਮੇਟੀ 'ਤੇ ਆਪਣਾ ਕਬਜ਼ਾ ਬਰਕਰਾਰ ਰੱਖਣ ਨੂੰ ਕਿੰਨਾ ਕੁ ਔਖਾ ਮਹਿਸੂਸ ਕਰ ਰਿਹਾ? ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰਦਾ ਜੀ, ਕਬਜ਼ਾ ਸ਼ਬਦ ਨਾ ਮਹਿਸੂਸ ਕਰ, ਮਤਲਬ ਕਬਜ਼ਾ ਸ਼ਬਦ ਜਿਹੜਾ ਹੈ ਨਾ ਉਹ ਸਾਡੇ ਵਿਰੋਧੀ ਕਾਂਗਰਸ ਪਾਰਟੀ ਵਾਲੇ ਤਾਂ ਕਰਦੇ, ਅਤੇ ਮੈਂ ਮੀਡੀਆ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਬਜ਼ਾ ਸ਼ਬਦ ਨਾ ਯੂਜ਼ ਕਰੋ। ਕਾਰਨ ਇਹ ਹੈ ਕਿ ਹੁਣ ਅੱਜ ਆਮ ਆਦਮੀ ਪਾਰਟੀ ਦੀ ਵੀ ਉਹੀ ਬੋਲੀ ਸੀ ਜਿਹੜੀ ਤੁਸੀਂ ਦੱਸੀ ਹੈ ਕਿ ਵਿਧਾਨ ਸਭਾ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਕਮੇਟੀ 'ਤੇ ਕਬਜ਼ਾ ਛਡਾਉਣਾ ਇਹਨਾਂ ਤੋਂ ਜਾਂ ਲੈਣਾ ਅਸੀਂ, ਅਤੇ ਕਾਂਗਰਸ ਪਾਰਟੀ ਦੀ ਵੀ ਉਹੀ ਹੈ ਅਤੇ ਉਹੀ ਟਕਸਾਲੀ ਵਾਲਿਆਂ ਦੀ ਹੋਗੀ, ਤਿੰਨਾਂ ਦੀ ਸਾਰਿਆਂ ਦੀ ਸਾਂਝੀ ਜਿਹੜੀ ਆ ਬੋਲੀ ਹੋ ਗਈ ਹੈ। ਮੇਰੀ ਇਹ ਬੇਨਤੀ ਹੈ ਕਿ ਬੜਾ ਸਾਡਾ ਛੋਟਾ ਧਰਮ ਹੈ, ਬੜੀ ਛੋਟੀ ਉਮਰ ਹੈ ਸਾਡੇ ਸਿੱਖ ਧਰਮ ਦੀ, ਅਤੇ ਸਾਨੂੰ ਇਹ ਅਧਿਕਾਰ ਹੈ ਵੋਟਾਂ ਨਾਲ ਚੁਣ ਕੇ ਉੱਥੋਂ ਦੇ ਪ੍ਰਬੰਧ ਕਰਨ ਦਾ। ਪਹਿਲਾਂ ਵੀ ਕਾਂਗਰਸ ਪਾਰਟੀ ਨੇ ਭਾਵੇਂ ਗਿਆਨੀ ਜੈਲ ਸਿੰਘ ਤੋਂ ਲਾ ਕੇ, ਭਾਵੇਂ ਦਰਬਾਰਾ ਸਿੰਘ ਤੋਂ ਲਾ ਕੇ, ਭਾਵੇਂ ਸ਼੍ਰੀਮਤੀ ਇੰਦਰਾ ਗਾਂਧੀ ਤੋਂ ਲਾ ਕੇ ਵੱਖਰੋ ਵੱਖਰੇ ਗਰੁੱਪ ਬਣਾ ਕੇ ਗੁਰਧਾਮਾਂ ਦੇ ਉੱਤੇ ਕਬਜ਼ਾ ਕਰਨ ਦੀ ਬੜੇ ਵਾਰੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਤਾਂ ਇਹ ਕਹੂੰਗਾ ਵੀ ਜਾਂ ਤਾਂ ਉਹ ਸਾਡੇ ਗੁਰੂ ਸਾਹਿਬ 'ਚ ਹੀ ਐਡੀ ਵੱਡੀ ਸ਼ਕਤੀ ਹੈ ਕਿ ਜਿਹੜੇ ਲੋਕ ਢਾਉਣ ਵਾਲੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਕੀ ਲੋਕ ਉਹਨਾਂ ਨੂੰ ਥੋੜ੍ਹੀ ਪ੍ਰਬੰਧ ਹੱਥਾਂ 'ਚ ਦੇ ਦੇਣਗੇ? ਸਾਡੇ ਮੈਂਬਰਾਂ 'ਚ ਜਾਂ ਸਾਡੇ 'ਚ ਕੋਈ ਕਮੀਆਂ ਪੇਸ਼ੀਆਂ ਹੋ ਸਕਦੀਆਂ, ਜਿਹੜੇ ਕਹਿੰਦੇ ਕਬਜ਼ਾ ਛਡਾਉਣਾ, ਜੇ ਕੋਈ ਉੱਥੇ ਕਮੀ ਪੇਸ਼ੀ ਹੈ ਲਿਖ ਕੇ ਦੇਣ, ਐਸ ਡੀ ਪੀ ਸੀ ਆਪੇ ਠੀਕ ਕਰ ਲੂਗੀ। ਇਸ ਕਰਕੇ ਮੈਂ ਸਮਝਦਾ ਕਿ ਇਹ ਇੱਕ ਬੜੀ ਵੱਡੀ ਗਲਤੀ ਹੈ, ਜਿਹੜੇ ਸਾਡੇ ਗੁਰਧਾਮਾਂ ਦਾ ਸੰਵਿਧਾਨ ਬਣਿਆ ਉਹਨੂੰ ਤਹਿਸ਼ ਨਹਿਸ਼ ਕਰਨ ਦੀ ਜਾਂ ਉਹਨਾਂ 'ਤੇ ਕਬਜ਼ੇ ਕਰਨ ਦੀ, ਪਰ ਇਹ ਕਾਂਗਰਸ ਹਮੇਸ਼ਾ ਕਰਦੀ ਹੈ, ਇਹ ਕਾਂਗਰਸ ਦੇ ਪਿੱਠੂ ਬਣ ਕੇ ਲੋਕ ਕਰਦੇ ਆ, ਪਰ ਪੰਜਾਬ ਦੇ ਲੋਕਾਂ ਨੇ ਅੱਜ ਤੀਕਰ ਮੂੰਹ ਨਹੀਂ ਲਾਇਆ ਔਰ ਅੱਗੇ ਵੀ ਉਮੀਦ ਕਰਦੇ ਹਾਂ। ਕੋਸ਼ਿਸ਼ ਕਰੂਗੀ ਐਸ ਜੀ ਪੀ ਸੀ ਆਪ ਨੂੰ ਆਪਣੀ ਪਾਰਦਰਸ਼ੀ ਢੰਗ ਨਾਲ ਗੁੱਲ ਲੋਕਾਂ 'ਚ ਗੱਲ ਰੱਖ ਕੇ ਕਿ ਕਿਤੇ ਕੋਈ ਗਲਤ ਨਹੀਂ ਹੈ, ਜੇ ਗਲਤ ਹੈ ਤਾਂ ਕੋਈ ਠੀਕ ਹੋ ਸਕਦਾ, ਤਾਂ ਮੇਰਾ ਖਿਆਲ ਹੈ ਕਿ ਇਹਨਾਂ ਲੋਕਾਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਗੇ। ਡਾਕਟਰ ਸਾਹਿਬ, ਅੱਜ ਕੱਲ੍ਹ ਹਰ ਥੋੜ੍ਹੇ ਦਿਨ ਬਾਅਦ ਮੀਡੀਆ 'ਚ ਖਬਰਾਂ ਉੱਡਣ ਲੱਗ ਜਾਂਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਜੀ ਅਤੇ ਕਿਸੇ ਹੋਰ ਨੂੰ ਪ੍ਰਧਾਨ ਬਣਾਇਆ ਜਾਏਗਾ, ਕੀ ਪਾਰਟੀ ਦੇ ਅੰਦਰ ਇਹੋ ਜਿਹਾ ਕੋਈ ਵਿਚਾਰ ਚੱਲ ਰਿਹਾ? ਮੈਨੂੰ ਨਹੀਂ ਲੱਗਦਾ ਕਿ ਕੋਈ ਪਾਰਟੀ ਦੇ ਵਿੱਚ ਕਿਤੇ ਵੀ ਇਸ ਲੈਵਲ ਦੀ ਕਦੇ ਕੋਈ ਗੱਲ ਹੋਈ ਹੈ। ਪਾਰਟੀ ਦਾ ਸਾਡੀ ਦਾ ਇੱਕ ਸੰਵਿਧਾਨ ਹੈ, ਪਹਿਲਾਂ ਮੈਂਬਰ ਬਣਦੇ ਆ, ਮੈਂਬਰਾਂ ਤੋਂ ਬਾਅਦ ਡੈਲੀਗੇਟ ਬਣਦੇ ਆ, ਡੈਲੀਗੇਟ ਤੋਂ ਬਾਅਦ ਉਹ ਪ੍ਰਧਾਨ ਚੁਣਦੇ ਆ, ਇੱਕ ਵਿਧਾਨ ਹੈ ਪਾਰਟੀ ਦਾ। ਅਤੇ ਜੇ ਕੋਈ ਇੱਕ ਬੰਦਾ ਉੱਠ ਕੇ ਆਖੇ ਵੀ ਮੈਨੂੰ ਫਲਾਨਾ ਪ੍ਰਧਾਨ ਪਸੰਦ ਨਹੀਂ, ਤਾਂ ਉਹਦੀ ਕਿਵੇਂ ਗੱਲ ਪੂਰੀ ਹੋ ਸਕਦੀ? ਇਸ ਕਰਕੇ ਇਹ ਬਿਲਕੁਲ ਬੇਬੁਨਿਆਦ ਗੱਲਾਂ ਨੇ। ਸਾਹ ਸੁਖਬੀਰ ਸਿੰਘ ਬਾਦਲ ਅੱਜ ਕਿਸੇ ਨੂੰ ਭੈੜਾ ਲੱਗਦਾ ਹੋ ਸਕਦਾ, ਅਤੇ ਉੱਦਣ ਕਿਵੇਂ ਹੱਥਾਂ 'ਤੇ ਚੱਕੀ ਫਿਰਦੇ ਸੀ ਜਦੋਂ ਦੂਜੀ ਵਾਰੀ ਸਰਕਾਰ ਰਿਪੀਟ ਕੀਤੀ ਸੀ, ਜਿਹੜੀ ਆਜ਼ਾਦ ਭਾਰਤ ਦੇ ਵਿੱਚ ਕਦੇ ਪੰਜਾਬ 'ਚ ਹੋਇਆ ਹੀ ਨਹੀਂ ਵੀ ਕੋਈ ਸਰਕਾਰ ਰਿਪੀਟ ਹੋਈ ਸੀ। ਇਸ ਕਰਕੇ ਉੱਦਣ ਕਿਵੇਂ ਹੱਥਾਂ 'ਤੇ ਚੱਕੀ ਫਿਰਦੇ ਸੀ ਜਦੋਂ ਬ੍ਰਹਮਪੁਰਾ ਸਾਹਿਬ ਦਾ ਬੇਟਾ ਸਿੱਕੀ ਦੇ ਐੱਮ ਐੱਲ ਏ ਦੀ ਰਿਜ਼ਾਈਨ ਦੇਣ ਤੋਂ ਬਾਅਦ ਵੱਡੀ ਵੋਟ 'ਤੇ ਜਿੱਤਿਆ ਅਤੇ ਭੰਗੜੇ ਪਾਈ ਜਾਂਦੇ ਸੀ, ਉਦੋਂ ਕਿਉਂ ਨਹੀਂ ਇਹ ਗੱਲਾਂ ਯਾਦ? ਇਸ ਕਰਕੇ ਇਹ ਬੇਬੁਨਿਆਦ ਗੱਲਾਂ ਨੇ। ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਪੰਜਾਬ ਦੇ ਲੋਕ ਕਾਰਜਕਾਰੀ ਨੂੰ ਬੜੀ ਬਰੀਕੀ ਨਾਲ ਦੇਖਦੇ ਆ। ਇਹ ਵੱਖਰੀ ਗੱਲ ਹੈ ਕਿ ਵੱਡੇ ਝੂਠੇ ਵਾਅਦੇ ਲਾਰੇ ਉਸ ਵੇਲੇ ਦੇਤੇ ਅਤੇ ਲੋਕਾਂ ਨੂੰ ਲੱਗਿਆ ਕਿ ਚਲੋ ਇਹਨਾਂ ਤੋਂ ਬਹੁਤ ਕਰਾ ਲਿਆ, ਹੁਣ ਇਹਨਾਂ ਤੋਂ ਇਹ ਕਰਾ ਕੇ ਦੇਖ ਲੈਂਦੇ ਹਾਂ, ਪਰ ਤੁਸੀਂ 2 ਸਾਲਾਂ ਦੇ ਵਿੱਚ ਦੇਖੋ ਸਾਰੀ ਸਰਕਾਰ ਦਾ ਸੌਦਾ ਹੀ ਸਾਰਾ ਤਹਿਸ਼ ਨਹਿਸ਼ ਕਰ ਰੱਖਿਆ। 2 ਤਾਂ ਥਰਮਲ ਬੰਦ ਕਰਤੇ, ਇਹ ਤਾਂ ਕਹਿੰਦੇ ਥਰਮਲਾਂ ਦੀ ਅਸੀਂ ਇਨਕੁਆਇਰੀ ਕਰਾਂਗੇ, ਗਲਤ ਹੋ ਰਿਹਾ, ਇਹਨਾਂ ਨੇ ਤਾਂ ਸਰਕਾਰੀ ਬੰਦ ਕਰਤੇ। 2000 ਸੇਵਾ ਕੇਂਦਰ ਸੀ ਜਿਹਦੇ 'ਚੋਂ 1500 ਬੰਦ ਕਰਤੇ, 2000 ਦਵਾਈਆਂ ਦੀਆਂ ਮੁਫ਼ਤ ਦੇ ਅਸੀਂ ਸੈਂਟਰ ਖੋਲ੍ਹੇ ਸੀ ਉਹ ਬੰਦ ਕਰਤੇ, ਮੁਫ਼ਤ ਚੈੱਕਅਪ ਦੇ 1700 ਸੈਂਟਰ ਖੋਲ੍ਹੇ ਸੀ ਉਹ ਬੰਦ ਕਰਤੇ, ਸਾਰੀਆਂ ਯਾਦਗਾਰਾਂ ਲਈ ਧਾਰਮਿਕ ਯਾਤਰਾਵਾਂ ਚੱਲਦੀਆਂ ਸੀ ਉਹ ਬੰਦ ਕਰਤੀਆਂ, ਲੜਕੀਆਂ ਨੂੰ ਸਾਈਕਲ। ਗੱਲ ਮੁੱਕਦੀ ਕਿ ਲਿਸਟ ਇੰਨੀ ਲੰਮੀ ਹੈ ਕਿ ਹਰ ਚੀਜ਼ ਜਿਹੜੀ ਹੈ ਸਰਕਾਰ ਬੰਦ ਕਰਤੀ ਹੈ, ਅਤੇ ਇਹ ਰਾਗ ਲਾਪਿਆ ਜਾ ਰਿਹਾ ਕਿ ਖਜ਼ਾਨਾ ਖਾਲੀ ਹੈ। ਅੱਜ ਮੈਂ ਪੜ੍ਹ ਰਿਹਾ ਸੀਗਾ ਕਿ ਇਹ ਜਿਹੜਾ ਲਾਇਸੈਂਸ ਰਿਨਿਊ ਕਰਾਉਣਾ ਨਾ, ਜੇ ਉਹਦੀ 300 ਫੀਸਦੀ ਅਤੇ ਉਹਦੀ 2000 ਕਰਤੀ,
जे तुसीं लाउड स्पीकर की मंजूरी लेनी है जे 500 फीस सी ते अज 1500 करती, हर चीज़ दीआं फीसां ते टैक्स तां वधाए जा रहे। तुहानूं आपां याद नहीं रखते कैप्टन साहब, तुसीं भी याद करियो, 12 वारी बिजली दे रेट वध गए कैप्टन अमरिंदर सिंह की सरकार दे, ते जे 100 रुपए बिल आउंदा सी ते अज 130 है। गरीबां नूं असीं 200 यूनिट फ्री दिंदे सी बिजली, ते इन्हां ने करता कि जे 3000 तो उत्ते यूनिट है तां बिल्कुल ही नहीं देनी, ते वरना जिहड़ा हैगा बीसी वालिआं दी जमा ही कटती। 5 रुपए कहिंदे सी इंडस्ट्री वालिआं नूं देणे आ, उह नहीं अज किते लभदी, 8 रुपए तो घट किते बिजली है नहीं। इस करके जो सरकार ने कहा सी उस झूठ दा भांडा जिहड़ा चौराहे दे विच भज चुकिआ, और 2019 दे विच हर हालत च वोटर जवाब जिहड़ा पंजाब दी कांग्रेस नूं दिउगा। डॉक्टर साहब, 2019 दी इलैक्शन जिवें 2017 च 33 इलैक्शन बन गई सी, 2019 च कुछ होर तरहां उभर रही ने। आम आदमी पार्टी च काफ़ी टुट हो चुकी है, एक पासे आम आदमी पार्टी है, दूसरे पासे खहरा साहब, बैंस ब्रदर्स, डॉक्टर गांधी इकट्ठे हो रहे हैं, एक पासे टकसाली अकाली अपनी अड पार्टी बना रहे हैं, खबर आ रही ने कि शायद बरगाड़ी मोर्चे विचों भी कोई पार्टी निकलूगी। इन्ह जिन्नी भी नवी पार्टियां बन रही ने और इनकलूडिंग कांग्रेस पार्टी, इन एक गल सांझी है कि इन्हों टारगेट से सब तो प्रमुख अकाली पार्टी है, कि थोनू नहीं लगता कि जो इन्ने लोग इन्नी पार्टियां इन्ने तरह अकाली दल टारगेट कर 2017 वाली स्थिति दोबारा हो सकती है, लोगों के मन में उही विचार दोबारा आ सकते हैं जो 2017 आए थे। मैं एक बेनती कर दिया कैप्टन साहब कि सदा गालां नहीं चलदियां, गालां नाल जां सानू भंडण नाल पंजाब दे लोगों का ढिड नहीं भरना, ये लोगों को समझाउणी शुरू हो गई है। अज खहरा साहब जिहड़े कि 22 साल कांग्रेस च रहे, 2.5 साल आप च रहे, तो मुख्यमंत्री बनने चाच हूँ पता नहीं की भांत भांत की लकड़ी इकट्ठी करन फिरते हैं। ये पंजाब के लोग बड़े गौह नाल देखते हैं कि किहड़ा बंदा गल्लां ते पूरा उतरदा। अज तुसीं कला भला तो पंजाब का सोचते हो, जां कहिंदे हो जी ये किसी चीज़ नूं असीं आजाद करवाउणा, कदे कोई वड्डियां वड्डियां गल्लां करदे हो, इनकलाब दीआं गल्लां करदे हो, जिहड़े इनकलाब दीआं गल्लां कर गए वो तो जाना वार गए, तो तुसीं एक MLA की मैंबरी छड्डण नूं तैयार नहीं, वह भी 85,000 की पेंशन पिछे जां सहूलतां पिछे ही है ना, वरना तो होर तो कोई रौला ही कोई नहीं गा। इस करके मैं ये बेनती करा कि अज चार तरह प्रमुख तौर पर सामने दिस रही हैं, भावें कांग्रेस पार्टी, श्रोमणी अकाली दल, आम आदमी पार्टी, तो चौथा ये फ्रंट सारे भांत भांत रल के लड़नगे। 30-32 हल्के असी वर्कर मिलनी प्रोग्राम के तहत सर सुखबीर सिंह बादल साहब ने कढ़े है, हरेक हल्के दे विच जाके असी 400-500 वर्कर नूं मिलदे हैं। जिस किस्म का वर्कर बूस्टअप होया, जिस किस्म दीआं धांधलियां इन्हां ने सरपंचियां च कीतियां, लोग बदला लैण लई तैयार बैठे है, और वर्कर ते साडी वोट जिहड़ी है जिन्नी वो प्रोटेक्ट हैगी, जे बाकी दे धड़े जिन्ने मर्जी बनी जाण, मैनूं लगता कि ये जिन्ने धड़े बनणगे उल्टा श्रोमणी अकाली दल आपकी वोट प्रोटेक्ट करके कुछ ना कुछ होर जोड़ के तकड़ा होकर निकले। ब्राट साहब, अकाली दल की हार का एक वड्डा कारण इसकी सोशल मीडिया से अनहोंद नूं भी मन्निया गया कि अकाली दल इस वास्ते कोई काम कर रहा है, कोई सोशल मीडिया ताकतवर करने की कोशिश हो रही है, या आप पुराने सिस्टम से चल रहे। देखो मैं एक बेनती करा, उस वेले भी सोशल मीडिया से काम जोड़े है वो पार्टी के वर्कर करते, अज भी करते हैं। सवाल यह है कि उदों जिहड़े ये कह लिए कि आम आदमी पार्टी ने एक पेड बंदे रखे हुए सी, इस तरह कांग्रेस पार्टी ने पेड टीम बना लिया, असी रह गए अपने काम नूं विखाउंदे, काम लोगों ने वेख्या नहीं तो झूठ ज़्यादा विक गया। मैं तुहानूं कहा ना नैगेटिव चीज़ ज़्यादा विकती है, कई बार अज पंजाब के किसी कोने चल जाओ हरेक थान पर तुहानूं 4-लेन 6-लेन सड़क मिलदियां, अज पंजाब के किसी पिंड चल जाओ पीने वाले पानी का प्रबंध सारे थावों करके गए, सीवरेज का प्रबंध लगभग सिरे ला के गए, जिथे काम असी छड़ के गए सी उत्थे ही बंद हो गया, होर जिन्हें काम कह लिए सारे के सारे काम सिरे ला के गए हैं। पर सोशल मीडिया के उत्ते नैगेटिव प्रचार भावें वो जिमें आप अज हूँ बैठे इंटरव्यू कर रहे हैं, तो इतने कोई जाली इंटरव्यू भी बना के पेश करनी होवे भावें भी चरणजीत आप गालां कढ़ी जांदा पार्टी नूं, इस किस्म दीआं झूठ बना के इन्हां दोनों पार्टियां ने वेचिया। उस वेले सोशल मीडिया से हर खबर में यह समझ लिया जाता कि आ ही खबर है तो आ ही सच्ची है, पर अज पंजाब के लोग समझते हैं कि जे कोई सोशल मीडिया से गल आउंदी है पहला उन्हें वेखो, फिर वो घोक पड़ताल करो, तो फिर वो यकीन करो। इस करके मैनू ये लगता कि हुण जेनुइन गल्लां जिहड़ियां लोग उन्होंने पड़ताल करनगे, और साडी पार्टी का वर्कर भावें किसी पिंड दे विच बैठा है भावें शहर दे विच बैठा है, उन्हें हरेक काम जिहड़ा हैगा आपदे लैवल ते और पार्टी वालों जिहड़े भेजे प्रोग्राम स्नेहे हुंदे उन्हां नूं शेयर करन दा बहुत वड्डी पद्धर ते कर रहा, और मैं तां इह महसूस करदा तुसीं भी शायद महसूस करदे हो कि साडा सोशल मीडिया अग्गे नालों काफ़ी बेहतर होया। आखिर जी ब्राट साहब, 2019 दी इलैक्शनां विच श्रोमणी अकाली दल भाजपा गठजोड़ दीआं सीटां बारे कोई भविष्यवाणी? देखो एक मैं बेनती करा कि जो मोदी साहब के बारे च एक पिक्चर बनाई गई सी
कि ये जी पता नहीं आ नहीं होया वह नहीं होया कांग्रेस वाले करते, पर मैं जे पंजाब के खिते संबंधी गल करा, सब तो बड़ा आज़ादी तो बाद पहली बारी आनंद मैरिज एक्ट जिहड़ा साडा वो मोदी साहब ने पास किया। दूजा जिहड़ा काम साडा सब तो बड़ा किया, सहजधारी वोटों का बड़ा वड्डा बखेड़ा सी, 10 साल केस साडा चलता रहा सुप्रीम कोर्ट के विच, ते SGPC का जिहड़ा बोर्ड सी मैंबरां दा उह सस्पेंड रहा, वह कानून पास किया मोदी साहब ने किया। जे करतारपुर साहब का लांघा है, किन्नियां सरकारां आ गईयां, किन्ने वारी कोशिश होई, पर मैं कहूँगा कि वक्त की एक पलटनी हुंदी है, ये भी मोदी सरकार नूं सिरा गया कि उन्होंने कैबिनेट च पास किया, तो पाकिस्तान ने भी पास किया। इस तरह जे अज सड़कां दी मैं गल थोड़े नाल जिक्र करके हटिया, ये भी मोदी साहब की देना, जे सेंटर सरकार ना इन्हां चीज़ां नूं मंजूरी दिंदी तां कित्थों पास हो जांदा। साढ़े वेले 3 थर्मल प्लांट लगे पए रहे कैप्टन साहब, 1.5 साल चले नहीं, क्योंकि केंद्र च सी कांग्रेस की सरकार तो कोल लिंक ही नहीं सी दिंदी। इस करके केंद्र सरकार ने बहुत वड्डे फैसले जिहड़े आ पंजाब दे नहीं देश दे हित च वी कीते आ। अज नोटबंदी करके भावें खड़ोत आई नुकसान होया, पर देश का बहुत वड्डा फायदा होया, इस करके उहदे च बदलाव आया। हाँ, कुछ गल्लां जिहड़ियां हैगियां आने वाले समय के, तुसीं एक गल सोचो कि डॉक्टर BR अंबेदकर जी तो एक ही चाहते सी कि जिहड़े गरीब लोग है उन्हां लई रिजर्वेशन दिओ ताकि वह बराबर आ जाण। अज भावें वह वक्खरियां वक्खरियां कैटेगरियां नूं बड़े वड्डे पद्धर ते मिली हुई है, पर एक वो खिता सी जिहदे कोल जमीन है नहीं जां जमीन बहुत थोड़ी है, जिहड़ी कई गरीबां नालों भी लैंडलैस लोग ने, भावें वह जिमीदार ने, भावें ब्राह्मण ने, भावें बाणिए ने, उन्हां बेचारियां दा हाल ऐसा सी कि रिजर्वेशन भी नहीं सी मिलदी ते उन्हां नूं ना ही उस कैटागरी च फॉल करदे। कल किड्डा वड्डा फैसला किया कि 10% उन्हां लई भी करती है। इस करके मैं ये समझदा कि 2019 का जिहड़ा इलैक्शन है, कांग्रेस पार्टी ने जिन्ने वड्डे झूठ मारे सी ते धरती ते एक पैसे भर दा काम भी नहीं किया। 90,000 करोड़ की कर्जा माफ़ी की बजाए जो 1,500-2,000 करोड़ का माफ़ी का कर भी गए है, उदू ज़्यादा तो ब्याज पै गया लोगों उड़ीकद 600 बंदा इतों पहला खुदकुशी कर चुके हैं। इन्होंने तो कहा जिहड़ा परिवार खुदकुशी करेगा उन्होंने परिवार से एक नौकरी देवे, प्लस असी सारा कर्जा माफ़ करा, तो आज कल अखबारों का शिंगार बनया देखिया भी जिदे कैप्टन साहब ने फोटो लवाई थी कि कर्जा माफ़ी की मुहिम शुरू की सी, बेचारे उन्होंने ही बैंक का आले फड़न जावड़े, ये तो चंगा कोई समाज सेवी उठा बेचारे ने उहदा कर्जा मोड़ता तो उहदी इज्जत बच गई है, उन्हों पुलिस नहीं फड़ के ले गई। इस करके कांग्रेस पार्टी जिस कदर फेल हुई है उस कदर मैनू ये लगता है कि असी 13 दियां 13 सीटा जिहड़ियां वो जितांगे। रेते दे नाते, केबल दे नाते किन्नी वड्डी सियासत हुई, अज रेते च की है, जिन्ने साढ़े वेले पैसे कमाई दे सी उदू सरकार कोले घट जमा होए और जिहड़ा साढ़े वेले रेट सी उदू 3 गुणा होया पिया। केबल की गल करते सी, ट्रांसपोर्ट माफिया की गल करते सी, नशे की गल करते, अज किधर गई वो गल्लां? अज की पंजाब दे विच नशा है नहीं? असी भी मनते सी भी उस वेले भी नशा सीगा, अज भी हैगा, ये वर्ल्ड की समस्या हैगी है। पर जिस कदर पंजाब नूं कांग्रेस पार्टी ने बदनाम किया, पंजाब दे नौजवानों नूं बदनाम किया, हर नौजवान बदला लैन दे रौंच हैगा कि कित्थे है थोड़ी जी नौकरी घर घर वाली, कित्थे है साडा 2500 रुपए जिहड़ा भत्ता जदों तक नौकरी नहीं मिलनी सी, कित्थे है साडा स्मार्टफोन। ये सारियां गल्लां दे जवाब 2019 च कैप्टन अमरिंदर सिंह नूं देने पैणगे और सीटां सारियां इह हार लिया रहा। ਬ੍ਰਾਟ ਸਾਹਿਬ, ਅਖੀਰ 'ਚ ਸਾਡੇ ਚੈਨਲ TVI18 ਦੇ ਦਰਸ਼ਕਾਂ ਲਈ ਕੋਈ ਸੰਦੇਸ਼? ਮੈਂ ਇੱਕੋ ਹੀ ਬੇਨਤੀ ਕਰੂੰਗਾ ਦਰਸ਼ਕਾਂ ਨੂੰ ਵੀ ਔਰ ਤੁਹਾਨੂੰ ਵੀ, ਮੈਂ ਬੇਨਤੀ ਕਰੂੰਗਾ ਕਿ ਮੀਡੀਆ ਜਿਹੜਾ ਹੈਗਾ ਉਹ ਦੁਨੀਆ ਦਾ, ਲੋਕ ਤਾਂ ਚੌਥਾ ਥੰਮ ਕਹਿੰਦੇ, ਮੈਂ ਤਾਂ ਕਹਿੰਦਾ ਕਿ ਪਹਿਲਾ ਪਿੱਲਰ ਬਣਦਾ ਜਾ ਰਿਹਾ, ਕਿਉਂਕਿ ਜੇ ਮੀਡੀਆ ਜਿਹੜੀ ਚੀਜ਼ ਵਿਖਾਉਂਦਾ ਹੈ ਉਸੇ ਚੀਜ਼ 'ਤੇ ਲੋਕ ਯਕੀਨ ਕਰਦੇ ਹੈ, ਉਸੇ ਚੀਜ਼ ਨਾਲ ਹੀ ਲੋਕ ਸਭਾ ਅਤੇ ਵਿਧਾਨ ਸਭਾ ਦੇ ਮੈਂਬਰ ਚੁਣੀਦੇ ਆ, ਉਹੀ ਕਾਨੂੰਨ ਬਣਾਉਂਦੇ ਅਤੇ ਉਹੀ ਸਰਕਾਰਾਂ ਚਲਾਉਂਦੇ ਆ। ਅਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਸਾਰੇ ਮੀਡੀਆ ਨੂੰ ਬੇਨਤੀ ਕਰਦਾ, ਇਹ ਜਿਹੜਾ ਚੈਨਲ ਤੁਸੀਂ AVI18 ਸ਼ੁਰੂ ਕੀਤਾ ਹੈ, ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਲੋਕਾਂ ਤੱਕ ਲੈ ਕੇ ਜਾਊਂ। ਜੇ ਕਿਸੇ ਪਾਰਟੀ 'ਚ ਕਮੀਆਂ ਪੇਸ਼ੀਆਂ ਉਹਨੂੰ ਵੀ ਉਜਾਗਰ ਕਰੂੰ, ਪਰ ਜੇ ਕਿਸੇ ਨੇ ਚੰਗਾ ਕੀਤਾ ਉਹਨੂੰ ਵੀ ਉਜਾਗਰ ਕਰੂੰ ਤਾਂ ਕਿ ਲੋਕ ਉਹਨਾਂ ਦੇ ਪ੍ਰਤੀ ਚੰਗਾ ਕਰਨ ਲਈ ਮਗਰ ਲੱਗਣ। ਮੈਂ ਸਾਰੇ ਤੁਹਾਡੇ ਮੀਡੀਆ ਨੂੰ, ਤੁਹਾਡੇ ਜਿਹੜੇ ਜਿੰਨੇ ਵੀ ਇੰਚਾਰਜ ਸਾਹਿਬਾਨ ਨੇ, ਮਾਲਕ ਸਾਹਿਬਾਨ ਨੇ, ਸਭ ਨੂੰ ਵਧਾਈ ਦਿੰਦਾ ਹੋਇਆ ਇਹੀ ਉਮੀਦ ਕਰਦਾ ਕਿ ਪਰਮਾਤਮਾ ਕਰੇ ਸਾਡਾ ਪੰਜਾਬ, ਸਾਡਾ ਹਿੰਦੁਸਤਾਨ ਵਧੇ ਫੁੱਲੇ ਅਤੇ ਅਸੀਂ ਸਭ ਤਰੱਕੀ ਕਰੀਏ। ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਬਹੁਤ ਖੁੱਲ੍ਹ ਦਿਲੀ ਨਾਲ, ਬਹੁਤ ਸੱਚਾਈ ਨਾਲ ਸਾਡੇ ਸਾਰੇ ਸਵਾਲਾਂ ਦਾ ਜਵਾਬ ਦਿੱਤਾ। ਮਿਲਦੇ ਹਾਂ ਛੇਤੀ ਹੀ ਅਗਲੇ ਪ੍ਰੋਗਰਾਮ। ਧੰਨਵਾਦ।